हाँ जी सत श्री अकाल जी साਰਿਆਂ ਨੂੰ ਵੈਲਕਮ ਟੂ ਮਾਈ ਚੈਨਲ। ਅੱਜ ਦੀ ਵੀਡੀਓ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗਾ ਜਸਟ ਟੂ ਸ਼ੋ ਯੂ ਕਿ ਅਸੀਂ ਕਿੱਦਾਂ ਮੀਲ ਪ੍ਰੈਪਿੰਗ ਕਰਦੇ ਹਾਂ ਅਤੇ ਕਿੱਦਾਂ ਦੇ ਇਨਗਰੀਡੀਐਂਟਸ ਲਾਈਕ ਹੈਲਦੀ ਇਨਗਰੀਡੀਐਂਟਸ ਬਿਕਾਜ਼ ਸਾਡੀ ਮੀਲਸ ਰੈਸਟੋਰੈਂਟ ਵਾਲੀ ਮੀਲਸ ਨਹੀਂ ਹੈ। ਸੋ ਟੇਸਟ ਤੋਂ ਜ਼ਿਆਦਾ ਸਾਨੂੰ ਹੈਲਥ ਦਾ ਪਰਪਸ ਸਾਡਾ ਹੈ ਕਿ ਉਹ ਹੈਲਦੀ ਹੋਵੇ ਫੂਡ and ingredients should be like nice and clean, homely made, local ingredients। ਤਾਂ ਇਸ ਕਰਕੇ ਮੈਂ ਅੱਜ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਕਿ ਕਿੱਦਾਂ ਦੇ ਬੈਟਰ ਐਂਡ ਬੈਸਟ ਇੰਗਰੀਡੀਐਂਟਸ ਅਸੀਂ ਯੂਜ਼ ਕਰ ਰਹੇ ਹਾਂ। ਜਿੱਦਾਂ ਦਾ ਫੂਡ ਅਸੀਂ ਆਪ ਖਾਂਦੇ ਆਪਣੀ ਹੈਲਥ ਲਈ ਉੱਦਾਂ ਦਾ ਹੀ ਤੁਹਾਡੇ ਲਈ ਪ੍ਰਪੇਅਰ ਕਰ ਰਹੇ ਹਾਂ। ਯੂ ਸੀ sauces and best of the best ingredients। ऑलिव ऑयल वगैरह सारा फूड ऑलिव ऑयल च प्रिपेयर्ड है तो वेजिटेबल भी एकदम वधिया वाली स्टॉप एंड शॉप जैसे मार्केट तो लैके आए हैं। और साडा फूड असी कोशिश करते हैं लो कार्ब एंड लो सोडियम रहन बिकॉज लाइक आई सेड साडा फूड हेल्थ फूड है, रेस्टोरेंट वाला फूड नहीं है। सो वी डोंट यूज़ एनी कलर्स एनी एडिटिव्स प्रिजर्वेटिव्स तो बहुत सारे मसाले भी ज़्यादा यूज़ नहीं करते। That's why our food is low on sodium and high on health। ਇਹ ਸੀ ਸਾਡਾ ਹੁਣ ਸੌਟੇ ਵੈਜੀਟੇਬਲ ਤਿਆਰ ਹੋ ਗਏ ਨੇ ਐਂਡ ਤੁਸੀਂ ਚਿਕਨ ਵੀ ਦੇਖ ਲਓ ਇੱਕਦਮ ਬੈਸਟ ਵਾਈਟ ਚਿਕਨ ਹੈ, ਸੋ ਸੌਫਟ ਐਂਡ ਫਰੈਸ਼। ਸਟਾਪ ਐਂਡ ਸ਼ਾਪ ਹਲਾਲ ਵਾਲਾ ਕੁੱਤੇ ਵਾਲਾ ਮੀਟ ਨਹੀਂ ਹੈ। ਵਧੀਆ ਖਾਂਦੇ ਹਾਂ ਅਤੇ ਵਧੀਆ ਖਵਾਵਾਂਗੇ। ਸੋ ਸਾਨੂੰ ਤੁਸੀਂ DM ਕਰੋ ਐਂਡ ਦੈਨ ਵੀ ਕੈਨ ਸੈਂਡ ਯੂ ਦ ਲਿਸਟ ਆਫ ਆਵਰ ਪ੍ਰੋਡਕਟਸ ਜੋ ਵੀ ਸਾਡੇ ਰੈਸਪੀਜ਼ ਨੇ ਐਂਡ ਵੀ ਆਰ ਆਫਰਿੰਗ ਪੂਰੇ ਹਫਤੇ ਦੀ ਮੀਲ ਪ੍ਰੈਪ ਲੰਚ ਐਂਡ ਡਿਨਰ। ਬ੍ਰੇਕਫਾਸਟ ਦੇ ਹਜੇ ਆਪਸ਼ਨ ਨਹੀਂ ਰੱਖੇ ਜ਼ਿਆਦਾ ਪਰ ਧੀਰੇ ਧੀਰੇ ਜਿਵੇਂ ਡਿਸਕਾਊਂਟ ਮਿਲੇਗਾ ਉਵੇਂ ਵਧਾ ਲਾਂਗੇ। ਆ ਜੀ ਪੈ ਗਈ ਹੁਣ ਸਾਡੀ ਸੌਸ ਦਿਖਾ ਥਿਕ ਐਂਡ ਨਾਈਸ ਇਟ ਇਜ਼। ਦਿਸ ਇਜ਼ ਅਸੀਂ ਮੈਂਗੋ ਲੈਮਨ चिकन बना रहे हैं। तो दिस सॉस इज एवरीथिंग इज लो लाइक आई सेड लो ऑन सोडियम को ध्यान रखा है। Look at now how nice it is। look at that। पै गई जी विथ सॉर्टेड vegetables। our chicken is almost done। ਹੁਣ ਇਹਦੇ 'ਚ ਜੋ ਸਰਵਿੰਗ ਰਹੇਗੀ ਸਾਡੀ ਇਟਸ ਗੋਨਾ ਬੀ ਲਾਈਕ at least 150 grams of chicken, so that has like 30 grams of proteins in it and 1 cup of white rice and जो rice is about like 20 carbs होंगे and fiberly we have put like a lot of vegetables in there। Thank you, DM me for more info। Thank you very much।